ਜੀ ਸਤਿ ਸ਼੍ਰੀ ਅਕਾਲ ਅਤੇ ਨਾਲੇ ਜਿਹੜੀ ਤੁਹਾਡੀ ਹੁਣ ਡਿਊਟੀ ਬਣਦੀ ਹੈ ਚੈਨਲ ਨੂੰ ਸਬਸਕ੍ਰਾਈਬ ਕਰ ਦਿਉ ਇੱਦਾਂ ਉਂਗਲ ਮਾਰ ਕੇ ਨਾਲ ਹੀ ਬੈੱਲ ਆਈਕੋਨ ਬਣਿਆ ਹੋਇਆ ਘੰਟੀ ਜਿਹੀ ਉਹਦੇ 'ਤੇ ਵੀ ਮਾਰ ਦਿਉ ਕਿਉਂਕਿ ਜਦੋਂ ਕੋਈ ਨਵੀਂ ਚੀਜ਼ ਅਸੀਂ ਹੋਰ ਪਾਈ ਤਾਂ ਤੁਹਾਨੂੰ ਨਾਲ ਦੀ ਨਾਲ ਨੋਟੀਫਿਕੇਸ਼ਨ ਆ ਜੂ ਸੋ ਕਰ ਲਓ ਸਬਸਕ੍ਰਾਈਬ ਕੈਪਟਨ ਅਮਰਿੰਦਰ ਸਿੰਘ ਹੋਰਾਂ ਦੀ ਜੋ ਲੋਕ ਵਿਰੋਧੀ ਸਰਕਾਰ ਪੰਜਾਬ ਵਿੱਚ ਚੱਲ ਰਹੀ ਹੈ ਇੱਕ ਪਾਸੇ ਤਾਂ ਰੋਣਾ ਰੋ ਰਹੇ ਨੇ ਸਾਡੇ ਕੋਲ ਪੈਸੇ ਨਹੀਂ ਹੈ 3 ਸਾਲ ਬੀਤ ਗਏ ਨੇ ਪੰਜਾਬ ਜਲ ਰਿਹਾ ਔਰ ਕੈਪਟਨ ਸਰਕਾਰ ਮਸਤੀਆਂ ਮਨਾ ਰਹੀ ਹੈ ਸਮਾਰਟ ਸਿਟੀ ਪ੍ਰੋਜੈਕਟ ਜਿਹੜਾ ਕਿ ਮੈਂ ਮੋਦੀ ਸਰਕਾਰ ਦਾ ਧੰਨਵਾਦ ਕਰਾਂਗਾ ਕਿ ਸ਼ਹਿਰਾਂ ਦੇ ਜਿਹੜੇ ਨਿਵਾਸੀ ਨੇ ਉਹਨਾਂ ਦੇ ਜੀਵਨ ਨੂੰ ਸਰਵ ਸੁਵਿਧਾ ਸੰਪੰਨ ਕਰਨ ਦਾ ਇੱਕ ਸੁਪਨਾ ਲੈ ਕੇ ਪ੍ਰਧਾਨ ਮੰਤਰੀ ਜੀ ਨੇ ਇੱਕ ਪ੍ਰੋਜੈਕਟ ਦਿੱਤਾ ਔਰ ਬਾਦਲ ਸਾਹਿਬ ਦੇ ਸਮੇਂ ਅਸੀਂ ਸਫਲ ਹੋਏ ਕਿ ਪੰਜਾਬ ਦੇ 3 ਸਿਰਮੌਰ ਸ਼ਹਿਰ ਸ਼੍ਰੀ ਅੰਮ੍ਰਿਤਸਰ ਸਾਹਿਬ ਜੋ ਸਿੱਖਾਂ ਦਾ ਮੱਕਾ ਹੈ ਔਰ ਪੰਜਾਬੀਆਂ ਦੀ ਸ਼ਾਨ ਹੈ ਵਿਸ਼ਵ ਪ੍ਰਸਿੱਧ ਗੁਰੂ ਨਗਰੀ ਇੱਕ ਤਾਂ ਉਹ ਸ਼ਹਿਰ ਹੈ ਦੂਸਰਾ ਲੁਧਿਆਣਾ ਜਿਹੜਾ ਕਿ ਹੌਜ਼ਰੀ ਹੱਬ ਹੈ ਹੌਜ਼ਰੀ ਲਈ ਵਿਸ਼ਵ ਪ੍ਰਸਿੱਧ ਸ਼ਹਿਰ ਹੈ ਸਭ ਤੋਂ ਵੱਡਾ ਸ਼ਹਿਰ ਹੈ ਪੰਜਾਬ ਦਾ ਔਰ ਤੀਸਰਾ ਜਲੰਧਰ ਸਪੋਰਟਸ ਹੱਬ ਹੈ ਇਹ 3 ਸ਼ਹਿਰ ਸਮਾਰਟ ਸਿਟੀ ਦੇ ਵਿੱਚ ਲਿਸਟ ਹੋਏ ਔਰ ਕੈਪਟਨ ਅਮਰਿੰਦਰ ਜਿਸ ਵੇਲੇ ਮੁੱਖ ਮੰਤਰੀ ਬਣੇ ਕੇਂਦਰ ਸਰਕਾਰ ਵੱਲੋਂ ਤੋਹਫਾ ਦਿੱਤਾ ਗਿਆ 1500 ਕਰੋੜ ਦਾ ਡਿਵੈਲਪਮੈਂਟ ਦਾ ਕਿ 500 ਕਰੋੜ ਵਿੱਚ ਹਰ ਸ਼ਹਿਰ ਦੀ ਡਿਵੈਲਪਮੈਂਟ ਅੰਮ੍ਰਿਤਸਰ ਜਲੰਧਰ ਔਰ ਲੁਧਿਆਣਾ ਦੀ ਔਰ ਉਹ ਡਿਵੈਲਪਮੈਂਟ ਵੀ ਐਸੀ ਕਿ ਸੜਕਾਂ ਦਾ ਨਿਰਮਾਣ ਘਰ ਘਰ ਤੱਕ ਸੀਵਰੇਜ ਘਰ ਘਰ ਤੱਕ ਵਾਟਰ ਸਪਲਾਈ ਸਟਰੀਟ ਲਾਈਟ ਸੁੰਦਰ ਪਾਰਕਾਂ ਦਾ ਜਿਹੜਾ ਹੈ ਉਹਦੇ ਨਿਰਮਾਣ ਕਵਰਡ ਸੀਗਾ ਅੱਛਾ ਸੁਰੱਖਿਆ ਦੇ ਲਈ ਲੋਕਾਂ ਦੇ CCTV ਕੈਮਰਾਜ ਟ੍ਰੈਫਿਕ ਮੈਨੇਜਮੈਂਟ ਦੇ ਲਈ ਜਿੱਥੇ ਸ਼ਾਨਦਾਰ ਸੜਕਾਂ ਨੇ ਉੱਥੇ ਓਵਰ ਬ੍ਰਿਜਿਸ ਐਲੀਵੇਟਿਡ ਰੋਡਸ ਗੁੱਡ ਹੋਸਪਿਟਲ ਗੁੱਡ ਸਕੂਲਸ ਔਰ ਬੱਚਿਆਂ ਦੇ ਅਵੇਅਰਨੈਸ ਜਸਟ ਟੂ ਮੇਕ ਦਾ ਚਿਲਡਰਨ ਸਮਾਰਟ ਸਿਟੀਜ਼ਨਸ ਉਹਨਾਂ ਦੀ ਕੀ ਡਿਊਟੀਜ਼ ਨੇ ਉਹਨਾਂ ਦੇ ਕੀ ਰਾਈਟਸ ਨੇ ਇਹਦੇ ਬਾਰੇ ਅਵੇਅਰਨੈਸ ਪ੍ਰੋਗਰਾਮ ਮਤਲਬ ਇਹ ਕਿ ਡਿਵੈਲਪਮੈਂਟ ਪੱਖੋਂ ਹਰ ਪੱਖ ਜਿਹੜਾ ਸ਼ਹਿਰੀ ਵਿਕਾਸ ਨਾਲ ਰਿਲੇਟਿਡ ਹੈ ਸੋਲਿਡ ਵੇਸਟ ਮੈਨੇਜਮੈਂਟ ਜੋ ਕੂੜਾ ਹੈ ਉਹਦਾ ਕੂੜਾ ਨੂੰ ਕੂੜੇ ਨੂੰ ਘਰ ਘਰ ਤੋਂ ਇਕੱਠੇ ਕਰਨਾ ਉਸ ਤੋਂ ਬਾਅਦ ਉਹਨੂੰ ਡਿਸਪੋਜ਼ਲ ਕਰਨਾ ਸੋਲਿਡ ਵੇਸਟ ਮੈਨੇਜਮੈਂਟ ਔਰ ਰੀਸਾਈਕਲਿੰਗ ਪਲਾਂਟ ਸਭ ਇਹਦੇ 'ਚ ਕਵਰਡ ਸੀ ਪਰ ਅਫਸੋਸ ਕਿ ਕੈਪਟਨ ਅਮਰਿੰਦਰ ਜੀ ਦੀ ਇਹ ਜੋ ਨਿਕੰਮੀ ਸਰਕਾਰ ਪੰਜਾਬ ਵਿੱਚ ਚੱਲ ਰਹੀ ਹੈ ਜਿਹਦੇ 'ਚ ਵਿਲ ਪਾਵਰ ਹੀ ਨਹੀਂ ਹੈ ਜਿਹਦੇ 'ਚ ਵਿਜ਼ਨ ਹੀ ਨਹੀਂ ਹੈ ਉਹ ਕੇਵਲ ਕੁਰਸੀ ਬਚਾਉਣ ਔਰ ਕੁਰਸੀ ਦੀ ਲੜਾਈ ਲੜਦੇ ਪਏ ਨੇ ਲੋਕਾਂ ਦਾ ਉਹਨਾਂ ਨੂੰ ਕੋਈ ਚਿੰਤਾ ਨਹੀਂ ਔਰ ਮੇਰੀ ਇਸ ਗੱਲ ਦੇ ਗਵਾਹ 2 ਜਣੇ ਨੇ ਕੈਪਟਨ ਅਮਰਿੰਦਰ ਖੁਦ ਗਵਾਹ ਨੇ ਉਹਨਾਂ ਨੇ ਨਵਜੋਤ ਸਿੱਧੂ ਦੇ ਉੱਤੇ ਆਰੋਪ ਜੜਦੇ ਕਿਹਾ ਕਿ ਉਹ ਸ਼ਹਿਰੀ ਵਿਕਾਸ ਦੀ 3 ਸਾਲ ਵਿੱਚ ਅਸੀਂ ਪੂਰੇ ਫੇਲ ਹੋ ਗਏ ਸੋ ਉਹ ਗਵਾਹ ਨੇ ਕਿ ਜੋ ਮੈਂ ਕਹਿ ਰਿਹਾ ਕਿ ਸ਼ਹਿਰਾਂ ਦੇ ਵਿਕਾਸ ਵਿੱਚ ਗ੍ਰਹਿਣ ਬਣ ਕੇ ਕੈਪਟਨ ਸਰਕਾਰ ਬਣ ਗਈ ਹੈ ਸ਼ਹਿਰਾਂ ਦੇ ਭਵਿੱਖ ਦੇ ਇੱਕ ਤਾਲਾ ਬਣ ਕੇ ਇਹ ਕਾਂਗਰਸ ਦੀ ਪੰਜਾਬ ਸਰਕਾਰ ਲੱਗੀ ਹੋਈ ਹੈ ਔਰ ਇਹਦੇ ਇਲਾਵਾ ਦੂਜੇ ਗਵਾਹ ਨੇ ਬ੍ਰਹਮਿੰਦਰਾ ਜਿਹੜੇ ਲੋਕਲ ਬੋਡੀਜ਼ ਮਿਨਿਸਟਰ ਨੇ ਅੱਜ ਉਹਨਾਂ ਦਾ ਬਿਆਨ ਆਇਆ ਕਿ ਮੇਰੇ ਵਿਧਾਇਕ ਹੀ ਜਿਹੜੇ ਨੇ ਉਹ ਮੈਨੂੰ ਕੰਮ ਨਹੀਂ ਕਰਨ ਦਿੰਦੇ ਪਏ ਸੋ ਮੈਂ ਇਹਨਾਂ ਤੋਂ ਜਵਾਬ ਮੰਗਿਆ ਅੱਜ ਸੰਸਦ ਦੇ ਵਿੱਚ ਮੈਂ ਘੇਰਿਆ ਇਸ ਲੋਕ ਵਿਰੋਧੀ ਕਾਂਗਰਸ ਸਰਕਾਰ ਨੂੰ ਔਰ ਮੈਂ ਜਵਾਬ ਮੰਗਿਆ ਕਿ ਜਿਹੜੇ 1500 ਕਰੋੜ ਰੁਪਏ ਕੇਂਦਰ ਸਰਕਾਰ ਦੇ ਆਏ ਨੇ ਇਹਨਾਂ ਨੇ 1500 ਕਰੋੜ ਆਪਣਾ ਹਿੱਸਾ ਪਾਉਣਾ ਸੀ 3000 ਕਰੋੜ ਦੀ ਡਿਵੈਲਪਮੈਂਟ ਜਿਹੜੀ ਹੈ ਉਹ ਪੰਜਾਬ ਨੂੰ ਮਿਲਣੀ ਸੀ ਜਿਹੜੀ ਨਹੀਂ ਮਿਲ ਪਾਈ ਹੈ ਇਹਦੇ ਲਈ ਮੈਂ ਮੰਗ ਕੀਤੀ ਹੈ ਕਿ ਉੱਚ ਮੈਂਬਰੀ ਸੰਸਦੀ ਕਮੇਟੀ ਅਫਸਰ ਨਾਲ ਹੋਣ ਇਹਦੀ ਜਾਂਚ ਲਈ ਭੇਜੀ ਜਾਏ ਔਰ ਪੰਜਾਬ ਦੇ ਨਿਵਾਸੀਆਂ ਨਾਲ ਜੋ ਧੱਕਾ ਕਰ ਰਹੀ ਹੈ ਕੈਪਟਨ ਅਮਰਿੰਦਰ ਦੀ ਸਰਕਾਰ ਉਹਦੇ ਖਿਲਾਫ ਜਾਂਚ ਕਰਕੇ ਇਹ ਜੋ ਪੰਜਾਬ ਦਾ ਹੱਕ ਹੈ ਪੰਜਾਬੀਆਂ ਨੂੰ ਦਵਾਈ ਜੇਕਰ ਸੱਚ ਬੋਲਣਾ ਸੱਚ ਲਿਖਣਾ ਬਗਾਵਤ ਹੈ ਤਾਂ ਸਮਝੋ ਅਸੀਂ ਬਾਗੀ ਹਾਂ ਸੱਚ ਅਤੇ ਹੱਕ ਦੀ ਆਵਾਜ਼ ਦੁਨੀਆ ਦੇ ਹਰ ਕੋਨੇ ਕੋਨੇ ਦੀ ਗੱਲ ਪੰਜਾਬ TV ਕਰੇਗਾ ਸੱਚ ਦਾ ਖੁਲਾਸਾ ਤੁਸੀਂ ਦੇਖਦੇ ਰਹੋ ਪੰਜਾਬ TV ਸੱਚ ਅਤੇ ਹੱਕ ਦੀ ਆਵਾਜ਼